ਆਪਾਂ ਖੀਰੇ ਨੂੰ ਕੱਟ ਕਰਾਂਗੇ। ਦੇਖੋ ਸਭ ਤੋਂ ਪਹਿਲਾਂ ਤਾਂ ਜੀ ਇਹਦੇ ਐਜਿਸ ਨੂੰ ਮੈਂ ਕੀਤਾ ਟ੍ਰਿਮ, ਫਿਰ ਮੈਂ ਇਸਨੂੰ 1/2 ਕਰ ਲਿਆ ਤੇ ਕੁਝ ਖੀਰੇ ਸਾਡੇ ਕੋਲ ਵੈਸੇ ਵੀ ਪਏ ਸੀਗੇ ਤੇ ਇਹਦੇ ਫ੍ਰੈਂਚ ਫ੍ਰਾਈ ਕੱਟ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਆਪਾਂ ਸਲਾਈਸ ਕਰਨਾ ਜੀ 1/2 ਸੈਂਟੀਮੀਟਰ ਤੇ, 1/2 ਸੈਂਟੀਮੀਟਰ ਤੇ ਇਸਨੂੰ ਸਲਾਈਸ ਕਰਦੇ ਜਾਵਾਂਗੇ। 1/2 ਸੈਂਟੀਮੀਟਰ ਤੇ ਸਲਾਈਸ ਕਰਨ ਤੋਂ ਬਾਅਦ ਆਪਾਂ ਬਣਾ ਲੈਣੇ ਨੇ ਪੇਅਰਸ। ਇਹਨੂੰ 2-2 ਦੇ ਪੇਅਰ ਬਣਾ ਲਓ, 3-3 ਦੇ ਪੇਅਰ ਬਣਾ ਲਓ, ਜਿਵੇਂ ਤੁਹਾਨੂੰ ਕੰਫਰਟੇਬਲ ਹੈਗਾ। ਤੇ ਫਿਰ ਤੁਸੀਂ ਇਸਨੂੰ ਦੁਬਾਰਾ ਤੋਂ 1/2 ਸੈਂਟੀਮੀਟਰ ਤੇ ਕੱਟ ਕਰੋ। ਇਹ ਜਿਹੜਾ ਕੱਟ ਬਣਿਆ ਜੀ, ਇਹ ਹੈ ਤੁਹਾਡਾ ਫ੍ਰੈਂਚ ਫ੍ਰਾਈ ਕੱਟ, ਜੋ ਕਿ ਬੈਟਨਸ ਕਹਿੰਦਾ ਹੈ। ਹੁਣ ਤੁਸੀਂ ਇਸ ਨੂੰ ਆਪਣੇ ਘਰੇ ਸਰਵ ਕਰ ਸਕਦੇ ਹੋ ਮੀਲਸ ਦੇ ਵਿੱਚ। ਨਾਰਮਲ ਤੁਸੀਂ ਜਿਵੇਂ ਖਾਣਾ ਖਾ ਰਹੇ ਹੋ ਇਸ ਤਰੀਕੇ ਦੇ ਖੀਰੇ ਕੱਟੋ, ਸੈਲਡ ਦੇ ਰੂਪ ਦੇ ਵਿੱਚ ਇਸ ਨੂੰ ਤੁਸੀਂ ਖਾ ਸਕਦੇ ਹੋ ਤੇ ਬਹੁਤ ਵਧੀਆ ਇੱਕ ਟੈਕਸਚਰ ਤੁਹਾਡੀ ਮੀਲ ਦੇ ਵਿੱਚ ਐਡ ਹੋ ਜਾਂਦਾ ਹੈ। ਉਹਦੇ ਨਾਲ ਨਾਲ ਬਹੁਤ ਵਧੀਆ ਪਾਣੀ ਦੀ ਮਾਤਰਾ, ਕਿਉਂਕਿ ਖੀਰੇ ਦੇ ਵਿੱਚ ਪਾਣੀ ਬਹੁਤ ਹੁੰਦਾ ਨਾ ਜੀ, ਉਹਦੇ ਨਾਲ ਨਾਲ ਅਸੈਂਸ਼ੀਅਲ ਵਿਟਾਮਿਨਸ ਤੁਹਾਨੂੰ ਖੀਰੇ ਤੋਂ ਮਿਲ ਜਾਂਦੇ ਹਨ ਜੀ। ਇਸ ਤਰੀਕੇ ਨਾਲ ਤੁਸੀਂ ਖੀਰੇ ਦੇ ਬੈਟਰਸ ਬਣਾ ਕੇ ਇਹਨੂੰ ਆਪਣੀ ਮੀਲਸ ਦੇ ਵਿੱਚ ਐਡ ਕਰ ਸਕਦੇ ਹੋ ਤੇ ਬਹੁਤ ਵਧੀਆ ਖਾਣ ਦੇ ਵਿੱਚ ਲੱਗਦੇ ਹੈ। ਇਹਦੇ ਨਾਲ ਤੁਸੀਂ ਕੁਝ ਸੀਜ਼ਨਿੰਗ ਐਡ ਕਰ ਸਕਦੇ ਹੋ, ਜਿਵੇਂ ਕਿ ਚਾਟ ਮਸਾਲਾ।